बिखम मारेंगे चलना बिखम बिखम मारेंगे चलना love.
बोलना बिकम मार्ग चलना बिकम मार्ग चलना चलाओ निराली भगता केरी बिकम मार्ग चलना बिकम मार्ग चलना खंडियो तिखी वालों निके गनी दमहंगा रेगर सामागा इंगमदा मगनी एत मार्ग जाना एत मार्ग जाना गुरु प्रसादी जिन्ने आप तजिया गुरु प्रसादी जिन्ने आप तजिया संभाली हरिवासिना संभाली कहे नानक चाल भगता नानक चल भगता जुग जुग निराली जुग जुग निराली बिकम मार्ग बिकम मार्ग चलना बिकम मार्ग चलना भगता की चाल निराली चला निराली पग
लागता केरी चला मन तन बसया सोई हर मन तन बसया सोई बिखड़ो थान ना दिस कोई बिखम मार्ग चलना बिखड़ा थान ना दिशे कोई बार विड़ौनड़े हुमस धूमस बार विड़ौनड़े हुमस धूमस कूका पियारा तैसे सेती मैंडी लगड़ी डोरी बिखड़ा था ना दिसे कोई तैसे सेती मैंडी लगड़ी डोरी नानक आनंद सेती बन गाही बिखड़ा था ना दिसे कोई जे पेड़े लूटी पनहारी वो भी सफर रहे हैं जे पेड़े लूटी पनहारी सो मार्ग सो मार्ग संतन दूरारी बिखड़ा था ना दिसे कोई रात वाला सब्जेक्ट सी के सफर रा भी आवले ने ते उन्ना भी आवले रहां दे दरम्यान जड़ियां औकड़ा ने ओ दो रूप सन एक चिकड़ एक तुआ मैं उस सब्जेक्ट दे जवाब विच कुछ जोड़ना चाहना सफर दुनिया के हर मनुख के जीवन का हिस्सा है मनुख नू एक दिन घर लगातार बहना पै जाए अक जांदा
बाहर निकलो भाई। सफर जीवन का हिस्सा है, खुशी है, खेड़ा है, पर सफर ही जफर बनता है। जफर कहते हैं दुखों नूं, परेशानियों नूं। सफर ते जफर दोनों भरा ने, भैन ने, इकट्ठियां रहिंदियां ने। जिन्हों जफर झागना आता है वह ही सफर विच सफल है। लो कुछ गल्लां मैं तुहाडे नाल जीवन दे हर पल विच बीतन वालियां सांझियां करना चाहना। जिन्हों जफर झागना नहीं आता उस सफर विच सफल नहीं होता। जदों कोई औकड़ आवे आपां कह भी रिकवरी कह दें भी ये घर नहीं सफर विच है। इथों की बोली विच तां सफर ही दुखां नूं आखिया गया है। सफर कर रहे हैं भी दुखां विच पिया होया है। सफर दुनिया के हर मनुख विच जिहड़ियां औकड़ा ने उन्हां दोहां दा जिक्र रात आया सी। सफर विच दो औकड़ा हुंदियां ने, एक तां गलियां चिक्कड़ दूर घर ते दूजा लफ़ज़ सी धुआं, जिंदे विच अखां भी नहीं खुलदियां, राह नहीं दिसदे। गुरु तेग बहादुर पातशाह का शब्द सी जिंदे विच धुएं का जिक्र सी, ये जग धुएं का पहाड़। सफर जीवन का औखा हो गया, इन्ना औखा कि रब तक अपने प्यारे तक प्रीतम तक पहुंचना चाहना पर सफर करना नहीं आ रहा। औकड़ा बड़िया ने, बड़िया औकड़ा ने। पंकज मो पग नहीं चल, हम देखा तो डूबिए रात का प्रकरण सी। गुरु ने बाणी में आख्या जदों सफर में फस जाए तो मंजिल मिले ना, किते पहुंचन का वायदा होवे उते पहुंच ना सके तो मन दुखी तो होंदा ही है। उनका जिक्र भी गुरु ने बाणी में किया है। सतगुरु कहते हैं मुंद नैन भरेंदे, मुंद कहते ने आत्मा रूप स्त्री नु सुहागन नु, प्रीतम नु मिलन जाना है, मंजिल दूर है, राह विच औकड़ा ने, कदम चलिया नहीं जांदा, किवें पहुंचा। मुंद नैन भरेंदे रो रही है, गुण सारेंदी क्यों प्रभु मिला प्यार। क्यों प्रभु मिला प्यार, मार्ग पंथ ना जानो बिखड़ा। बिखड़ा मतलब औकड़ा भरिया, जिथे कदम कदम ते चिक्कड़ भी है ते धुंध भी है, दिसदा भी कुछ नहीं। मार्ग पंथ ना जानो बिखड़ा, क्यों पाए फिर पारे। मुंद नैन भरेंदे रो रही है। एक पक्ष ते दूजा पक्ष आपां अज इथों हुण शुरू करना है। कुछ गुरु कहिंदे ने ओह भी ने जिन्हां नूं इन्हां औकड़ां विच चलना आउंदा है। लो जीवन एक सफर है। इस गल नूं असीं अज गुरबाणी विचों समझना है कि जीवन दे सफर विच चलना सिख जाइए।
ਗੁਰੂ ਕਹਿੰਦੇ ਨੇ ਕੋ ਵੀ ਨੇ। ਇੱਕ ਪਾਸੇ ਉਹ ਹੈ ਜਿਹੜੀ ਮੁੰਦ ਨੈਣ ਭਰਨ ਦੀ ਗੁਣ ਸਰਨ ਦੀ ਕਿਉਂ ਕਰ ਮਿਲਾ ਪਿਆਰੇ, ਕਿਉਂ ਕਿਉਂਕਿ ਮਾਰਗ ਪੰਥ ਨਾ ਜਾਣੋ ਬਿਖੜਾ ਔਖਾ ਹੈ। ਸਫ਼ਰ ਜੀਵਨ ਦਾ ਬੜਾ ਔਖਾ ਹੈ। ਇਸ ਜੀਵਨ ਦੇ ਧੂੰ ਅੰਧੇਰੇ ਵਿੱਚ ਜਿੱਥੇ ਚਿੱਕੜ ਦੇ ਅਤੇ ਜਿੱਥੇ ਪਵਨ ਅਤੇ ਅੱਗ ਦੀ ਮੈਲ ਧੂੰਆਂ ਬਣ ਚੁੱਕੀ ਹੈ, ਧਰਮ ਅਤੇ ਭੇਖ ਭਰਮ ਮਿਲ ਕੇ ਧੂੰਆਂ ਬਣ ਚੁੱਕੇ ਨੇ, ਉਹਦੇ ਵਿੱਚ ਸਫ਼ਰ ਕਰਕੇ ਰੱਬ ਤੱਕ ਕਿਵੇਂ ਪਹੁੰਚਾਉਣ? ਲਓ ਮਸਲਾ ਇਹ ਹੈ। ਪਰ ਇਹ ਧੂੰਆਂ ਕੋਈ ਇੱਕ ਵਾਸਤੇ ਥੋੜ੍ਹਾ ਹੈ, ਇਹ ਜੱਗ ਧੂੰਏ ਦਾ ਪਹਾੜ। ਜੱਗ ਵਿੱਚ ਅਸੀਂ ਵੀ ਰਹਿੰਦੇ ਹਾਂ, ਤੁਸੀਂ ਵੀ ਰਹਿੰਦੇ ਹੋ, ਭਗਤ ਜਨ ਆਉਣ ਵਾਲੇ ਵੀ ਇਸੇ ਸੰਸਾਰ, ਕਬੀਰ ਵੀ ਤਾਂ ਇਸੇ ਸੰਸਾਰ ਵਿੱਚ ਹੋਇਆ, ਇਸੇ ਸੰਸਾਰ ਵਿੱਚ ਹੋਇਆ। ਅਤੇ ਕਬੀਰ ਨੇ ਰਾਤ ਇੱਕ ਲਾਈਨ ਆਈ ਸੀ, ਅੱਧੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ, ਉਹਦੀ ਅਗਲੀ ਅੱਧੀ ਲਾਈਨ ਵੇਖਣ ਵਾਲੀ। ਬਾਬਾ ਕਬੀਰ ਕਹਿੰਦਾ ਮੈਂ ਵੀ ਇਸ ਸੰਸਾਰ ਵਿੱਚ ਹਾਂ ਜਿੱਥੇ ਕੁਝ ਨਹੀਂ ਸੀ ਦਿਸਦਾ, ਤੂੰ ਆ, ਪਰ ਮੈਂ ਬਚ ਗਿਆ। ਬੜੀ ਖੂਬਸੂਰਤ ਗੱਲ ਹੈ, ਕਹਿਣ ਲੱਗੇ ਕਿ ਜਿੰਨਾ ਬੁੱਝੇ ਕਿ ਜਿੰਨਾ ਸੁੱਝੇ ਦੁਨੀਆ ਗੁੱਝੀ ਬਹਾਰ, ਛੁਪੀ ਹੋਈ ਅੱਗ, ਅੱਗ ਆਪ ਛੁਪ ਜਾਂਦੀ ਹੈ, ਕੇਵਲ ਧੂੰਆਂ ਹੀ ਬਾਹਰ ਜਾਂਦਾ, ਅੱਗ ਨਹੀਂ ਦਿਸ। ਲੋਕ ਅੰਦਾਜ਼ਾ ਲਗਾ ਲੈਂਦੇ ਨੇ ਧੂੰਏ ਨੂੰ ਵੇਖ ਕੇ ਇੱਥੇ ਅੱਗ ਬਲਦੀ ਹੈ, ਪਰ ਅੱਗ ਦਿਸਦੀ ਨਹੀਂ। ਗੁੱਝੀ ਬਹਾਰ ਦਾ ਮਤਲਬ ਹੁੰਦਾ ਛੁਪੀ ਹੋਈ ਅੱਗ। ਕਿ ਜਿੰਨਾ ਬੁੱਝੇ ਕਿ ਜਿੰਨਾ ਸੁੱਝੇ ਦੁਨੀਆ ਗੁੱਝੀ ਬਹਾਰ, ਮੈਂ ਵੀ ਇਸੇ ਵਿੱਚ ਹਾਂ। ਪਰ ਕਹਿੰਦਾ ਸਾਈਂ ਮੇਰੇ ਚੰਗਾ ਕੀਤਾ, ਮੇਰੇ ਮਾਲਕ ਨੇ ਮੇਰੇ ਤੇਰੇ ਮਦਦ ਕੀਤੀ, ਨਹੀਂ ਤਾਂ ਮੈਂ ਵੀ ਜਲ ਜਾਂਦਾ। ਸਾਈਂ ਮੇਰੇ ਚੰਗਾ ਕੀਤਾ, ਨਹੀਂ ਤਾਂ ਹਮ ਵੀ ਦਰਜਾਇਆ। ਦੋ ਹੋ ਗਏ ਨਾ, ਸੰਸਾਰ ਦੀ ਗੁੱਝੀ ਬਹਾਰ ਵਿੱਚ ਜਲਣ ਵਾਲੇ ਲੋਕ ਅਤੇ ਉਹਨਾਂ ਵਿੱਚੋਂ ਬਚ ਨਿਕਲੇ ਲੋਕ, ਦੋ ਰਹਿੰਦੇ ਇਸੇ ਸੰਸਾਰ ਵਿੱਚ। ਹੁਣ ਅੱਜ ਦਾ ਮਸਲਾ ਸੀ ਉਹ ਦੇਖਣਾ ਹੈ ਵੀ ਜਿਹੜੇ ਇਸ ਅੱਗ ਤੋਂ ਬਚ ਗਏ, ਜਿਹੜੇ ਇਸ ਧੂੰਏ ਵਿੱਚ, ਇਸ ਧੁੰਦ ਵਿੱਚ ਹੁੰਦਿਆਂ ਹੋਇਆ ਕਿਨਾਰੇ ਲੱਗ ਗਏ, ਮੰਜ਼ਿਲ 'ਤੇ ਪਹੁੰਚ ਗਏ, ਉਹ ਕੌਣ ਨੇ? ਕਿਉਂਕਿ ਸਾਨੂੰ ਤਾਂ ਜ਼ਰੂਰਤ ਉਹਨਾਂ ਦੇ ਕੋਲੋਂ ਪੁੱਛਣ ਦੀ ਹੈ, ਅਗਵਾਈ ਲੈਣ ਦੀ ਹੈ, ਜੀ ਤੁਸੀਂ ਕਿਵੇਂ ਲੱਗ ਗਏ? ਇਸ ਗੱਲ ਦਾ ਜਵਾਬ ਹੈ, ਕਹਿਣ ਲੱਗੇ ਭਗਤਾਂ ਕੀ ਚਾਲ ਨਿਰਾਲੀ। ਲਓ ਉਹ ਚਾਲ ਸਿੱਖ ਲਓ, ਭਗਤ ਜਨ ਔਖੇ ਰਾਹ, ਜਿਨ੍ਹਾਂ ਰਾਹਾਂ 'ਤੇ ਧੂੰਆਂ ਹੈ ਉਹਨਾਂ ਵਿੱਚ ਚੱਲਦੇ ਨੇ, ਛੱਡਦੇ ਨਹੀਂ। ਜੇ ਸੰਸਾਰ ਜੱਗ ਧੂੰਆਂ ਹੈ, ਇਹ ਜੱਗ ਧੂੰਏ ਕਾ ਪਹਾੜ, ਅਤੇ ਇੱਥੇ ਕਬੀਰ ਵੀ ਰਹਿੰਦਾ, ਛੱਡਦਾ ਨਹੀਂ। ਇੱਥੇ ਬਾਬਾ ਰਮਦਾਸ ਵੀ ਰਹਿੰਦਾ, ਛੱਡਦਾ ਨਹੀਂ। ਮੈਂ ਹੈਰਾਨ ਹੁੰਦਾ ਬਾਣੀ ਵਿੱਚ ਕੈਸੇ ਸਬਜੈਕਟ ਮਿਲਦੇ ਨੇ ਕਈ ਵਾਰ। ਕਹਿੰਦੇ ਨੇ ਉਹ ਕਿਉਂ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਸੁਭਾਅ ਬਣ ਗਿਆ ਹੈ, ਆਦਤ ਬਣ ਗਈ ਹੈ, ਉਹਨਾਂ ਨੂੰ ਇੱਕ ਪਹਿਚਾਣ ਬਣ ਗਈ ਹੈ ਕਿ ਬਿਖਮ ਮਾਰਗ ਚੱਲਣਾ, ਔਖੇ ਰਾਹਾਂ 'ਤੇ, ਜਿਨ੍ਹਾਂ ਰਾਹਾਂ 'ਤੇ ਧੂੰਆਂ ਹੋਵੇ, ਜਿਨ੍ਹਾਂ ਰਾਹਾਂ ਵਿੱਚ ਚਿੱਕੜ ਹੋਵੇ, ਜਿਸ ਸੰਸਾਰ ਵਿੱਚ ਚਿੱਕੜ ਅਤੇ ਧੂੰਆਂ ਹੈ ਉੱਥੇ ਹੀ ਰਹਿਣਾ ਹੈ, ਪਰ ਰੁਕਣਾ ਨਹੀਂ, ਚੱਲਣਾ ਹੈ। ਭ
ਭਗਤਾਂ ਦੀ ਚਾਲ ਨਿਰਾਲੀ ਚਾਲ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ ਔਖਰਾਂ ਤੇ ਤੁਰਨਾ ਲਓ ਮੈਂ ਇਸ ਤੋਂ ਅੱਗੇ ਨਹੀਂ ਵਧਣਾ ਚਾਹੁੰਦਾ ਇੱਥੋਂ ਇੱਕ ਰਾਹ ਮਿਲਦਾ ਜਿਹੜਾ ਸਮਝਣਾ ਹੈ ਧੂੰਆਂ ਜਿਹਨੂੰ ਧੁੰਦ ਵੀ ਆਖ ਦਿੰਦੇ ਨੇ ਉਹ ਅੰਧੇਰੇ ਨਾਲੋਂ ਜ਼ਿਆਦਾ ਖਤਰਨਾਕ ਹੁੰਦੀ ਹੈ ਮਨ ਰੇ ਸੰਸਾਰ ਅੰਧ ਗਹਿਰਾ ਸੰਸਾਰ ਅੰਧੇਰਾ ਹੈ ਉਹ ਅੰਧੇਰਾ ਸੌਖਾ ਉਹਦਾ ਕੋਈ ਉਪਾਅ ਸੌਖਾ ਕੀਤਾ ਜਾ ਸਕਦਾ ਹੈ ਪਰ ਧੁੰਦ ਉਦੋਂ ਜ਼ਿਆਦਾ ਖਤਰਨਾਕ ਹੁੰਦੀ ਹੈ ਜ਼ਰਾ ਸ਼ਾਮਾਂ ਪੈਂਦੀਆਂ ਨੇ ਕਿਉਂਕਿ ਸਫ਼ਰ ਕਦੀ ਵੀ ਨਹੀਂ ਮੁੱਕਿਆ ਸਫ਼ਰ ਦੁਨੀਆ ਅੰਦਰ ਹਮੇਸ਼ਾ ਚੱਲਦਾ ਰਿਹਾ ਹੈ ਸਾਧਨ ਬਦਲ ਗਏ ਨੇ ਕਦੇ ਲੋਕ ਪੈਦਲ ਚੁਲਦੇ ਸਨ ਅਤੇ ਉਸ ਪੈਦਲ ਚੱਲਣ ਦੇ ਦਿਨਾਂ ਅੰਦਰ ਕੁਛ ਅਮੀਰ ਲੋਕ ਸਾਧਨ ਬਣਾ ਲੈਂਦੇ ਸਨ ਉਹਨਾਂ ਘੋੜੀਆਂ ਰੱਖੀਆਂ ਹੋਈਆਂ ਸਨ ਘੋੜੀਆਂ 'ਤੇ ਚੱਲਦੇ ਸਨ ਵਿਖੜੇ ਦਾਓ ਵਿੱਚ ਜਿੰਨਾ ਔਖਾ ਸਫ਼ਰ ਘੋੜੀ ਕਰ ਸਕਦੀ ਹੈ ਹੋਰ ਕੋਈ ਨਹੀਂ ਜਿਹਨਾਂ ਵੀਰਾਂ ਨੇ ਬਜ਼ੁਰਗਾਂ ਨੇ ਘੋੜੀ ਵੀ ਘੋੜੀਆਂ ਦੇ ਸਾਥ ਮਾਣਿਆ ਉਹਨਾਂ ਨੂੰ ਪਤਾ ਹੈ ਔਖਿਆਂ ਰਸਤਾਂ 'ਤੇ ਵਿਖੜਿਆਂ ਰਾਹਾਂ 'ਤੇ ਪਥਰੀਲੇ ਰਾਹਾਂ 'ਤੇ ਘੋੜੀ ਤੁਹਾਨੂੰ ਜਿੰਨਾ ਸਾਥ ਦੇ ਸਕਦੀ ਹੈ ਉਹਨੇ ਹੋਰ ਕੋਈ ਨਹੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਘੋੜੀਆਂ ਨਾਮ ਦੀ ਬਾਣੀ ਹੈ ਤੁਹਾਨੂੰ ਯਾਦ ਹੋਏਗਾ ਕੁਝ ਸਾਲ ਪਹਿਲਾਂ ਦਾਸ ਨੇ ਆਪ ਜੀ ਵਿੱਚ ਬੈਠ ਕੇ ਇਸੇ ਅਕੈਡਮੀ ਵਿੱਚ ਪਿਛਲੀ ਵਿੱਚ ਘੋੜੀਆਂ ਦੇ ਉਸ ਬਾਣੀ ਦਾ ਸ਼ਬਦ ਦਾ ਸੰਪੂਰਨ ਕੀਰਤਨ ਕੀਤਾ ਚਾਰ ਉਹਦੇ ਹਿੱਸੇ ਨੇ ਉਹਦੇ ਵਿੱਚ ਵੀ ਗੁਰੂ ਨੇ ਇੱਕ ਗੱਲ ਆਖੀ ਹੈ ਕਹਿੰਦੇ ਨੇ ਮੇਰੇ ਰੱਬ ਨੇ ਇਸ ਸੰਸਾਰ ਔਖੇ ਸੰਸਾਰ ਰੂਪੀ ਸਫ਼ਰ ਵਿੱਚ ਮੈਨੂੰ ਸਫ਼ਰ ਕਰਨ ਲਈ ਰਾਹ ਚੱਲਣ ਲਈ ਬੜੀ ਸੋਹਣੀ ਘੋੜੀ ਦਿੱਤੀ ਹੈ ਉਹ ਹੈ ਦੇ ਗੁਰਬਾਣੀ ਕਹਿ ਰਹੀ ਦੇ ਤੇਜਨ ਜੀ ਉਹਦੇ ਵਿੱਚ ਲਫਜ਼ ਆਏ ਸਨ ਪਹਿਲੇ ਸ਼ਬਦ ਵਿੱਚ ਤੇਜਨ ਕਹਿੰਦੇ ਨੇ ਘੋੜੀ ਨੂੰ ਦੇ ਤੇਜਨ ਜੀ ਰਾਮ ਉਪਾਈਆ ਰਾਮ ਰਾਮ ਨੇ ਮੈਨੂੰ ਦੇਹ ਰੂਪੀ ਘੋੜੀ ਦਿੱਤੀ ਅਤੇ ਫਿਰ ਅੱਗੇ ਜਾ ਕੇ ਮੈਂ ਅੱਜ ਉਸ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਅੱਗੇ ਸ਼ਬਦ ਕੀਰਤਨ ਹੋ ਚੁੱਕਾ ਹੈ ਲੜੀਵਾਰ ਅੱਗੇ ਜਾ ਕੇ ਫਿਰ ਘੋੜੀ ਨਾਲ ਜਿਹੜਾ ਸਮਾਨ ਦੀ ਲੋੜ ਹੈ ਜਿਸ ਮੁਸਾਫਰ ਨੂੰ ਸਫ਼ਰ ਕਰਨ ਲਈ ਉਹਦੇ ਸਮਾਨ ਦਾ ਜ਼ਿਕਰ ਕਰਦੇ ਨੇ ਕੜਿਆਲ ਮੁੱਖੇ ਜੀਨ ਉੱਤੇ ਜੀਨ ਪਾਈ ਜਾਂਦੀ ਹੈ ਅਤੇ ਉਸ ਜੀਨ ਦੇ ਲਫਜ਼ ਵਿੱਚ ਇੱਕ ਲਫਜ਼ ਵਰਤਿਆ ਨੇ ਜਿਹੜਾ ਸਾਨੂੰ ਸਮਝਣ ਦੀ ਲੋੜ ਹੈ ਗੁਰੂ ਕਹਿੰਦੇ ਨੇ ਦੇਹ ਜੀਨ ਦੇ ਜੀਨ ਉਪਾਈਆ ਜੀ ਕੀ ਚੀਜ਼ ਬੁੱਝ ਚੰਗਾ ਰਾਮ ਜਿਹੜਾ ਮੈਂ ਚੰਗੇ ਅਤੇ ਮੰਦੇ ਦੀ ਬੁੱਝ ਸੂਝ ਲੈ ਲਈ ਹੈ ਨਾ ਮੈਨੂੰ ਪਤਾ ਲੱਗ ਗਿਆ ਹੈ ਕਿ ਰੱਬ ਦੇ ਦਰ ਵਿੱਚ ਪ੍ਰਭੂ ਦੇ ਦਰ ਦਾ ਸਫ਼ਰ ਕਰਨ ਵਾਸਤੇ ਦੇਹ ਦੀ ਘੋੜੀ 'ਤੇ ਚੰਗਿਆਈਆਂ ਦੀ ਜੀਨ ਪਾਉਣੀ ਪਾਉਣੀ ਹੈ ਤਾਂ ਹੀ ਸਫ਼ਰ ਹੋ ਸਕੇਗਾ ਬੁੱਝ ਚੰਗਾ ਰਾਮ ਜਿਹਦੇ ਕੋਲ ਚੰਗਿਆਈਆਂ ਨਹੀਂ ਉਹਦੇ ਕੋਲ ਦੇਹ ਦੀ ਘੋੜੀ 'ਤੇ ਸਫ਼ਰ ਕਰਨਾ ਵੀ ਔਖਾ ਹੈ ਉਹ ਰੱਬ ਤੱਕ ਨਹੀਂ ਪਹੁੰਚ ਆਪਣੇ ਮਾਲਕ ਤੱਕ ਨਹੀਂ ਪਹੁੰਚ ਸਕਦਾ ਕਿਉਂਕਿ ਘੋੜੀ 'ਤੇ ਸਫ਼ਰ ਕਰਨ ਵਾਲਾ ਚੰਗਾ ਘੋੜੀ ਦੇ ਸਫ਼ਰ ਕਰਨ ਵਾਲਾ ਮੁਸਾਫਰ ਜਿਹੜਾ ਹੈ ਉਹਨੂੰ ਪਤਾ ਹੈ ਇੱਥੇ ਇਹੋ ਜਿਹੇ ਸਫ਼ਰ ਵਿੱਚ ਕਿਹੋ ਜਿਹੀ ਜੀਣ ਦੀ ਲੋੜ ਹੈ ਜਿਹਦੇ 'ਚ ਆਸਾਨੀ ਨਾਲ ਬੈਠ ਕੇ ਜਾਇਆ ਜਾ ਸਕੇ ਉੱਪਰਲੀ ਕਾਠੀ ਜਿਹਨੂੰ ਕਾਠੀ ਕਹਿੰਦੇ ਨੇ
ਬੁੱਝ ਚੰਗਾ ਰਹਾ ਤੇ ਜਿਹਨੂੰ ਚੰਗਾ ਬੁੱਝਣਾ ਆ ਗਿਆ ਮਾੜੇ ਤੇ ਚੰਗੇ ਦੀ ਪਛਾਣ ਆਹ ਕੰਮ ਛੱਡਣਾ ਹੈ ਆਹ ਕਰਨਾ ਹੈ ਭਗਤਾਂ ਕੀ ਚਾਲਣ ਵਾਲੀ ਵਿੱਚ ਕੀ ਹੈ ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਇਹ ਛੱਡਣਾ ਹੈ ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾ ਹੀ ਬੋਲਣਾ ਇਹ ਸਾਰਾ ਕੁਝ ਛੱਡਣਾ ਹੈ ਜਿਹਨੂੰ ਚੰਗੇ ਤੇ ਮੰਦੇ ਦੀ ਪਛਾਣ ਆ ਗਈ ਉਹਨੇ ਮਾਨੋ ਇਸ ਦੇਹ ਦੀ ਘੋੜੀ ਉੱਤੇ ਚੰਗੀ ਜੀਨ ਪਾ ਲਈ ਉਹਦੇ ਤੇ ਸਫ਼ਰ ਕਰਨਾ ਸੌਖਾ ਹੋ ਗਿਆ ਇਉਂ ਭਗਤ ਜਨ ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਦੇਹ ਦੀ ਘੋੜੀ 'ਤੇ ਸਫ਼ਰ ਕਰਦੇ ਨੇ ਅਤੇ ਵਿਖਮ ਸਫ਼ਰ ਔਖਾ ਸਫ਼ਰ ਆਸਾਨੀ ਨਾਲ ਕਰ ਲੈਂਦੇ ਨੇ ਭਗਤਾਂ ਦੀ ਚਾਲ ਨਿਰਾਲੀ ਚਾਲਾ ਨਿਰਾਲੀ ਭਗਤਾਂ ਤੇਰੀ ਬਿਖਮ ਮਾਰਗ ਚੱਲਣਾ ਔਖੇ ਰਾਹ ਤੇ ਤੁਰਨਾ ਧੂੰਏ ਵਿੱਚ ਸਫ਼ਰ ਕਰਨਾ ਕੋਈ ਆਸਾਨ ਨਹੀਂ ਅੰਧੇਰੇ ਨਾਲੋਂ ਜ਼ਿਆਦਾ ਔਖਾ ਹੈ ਅੰਧੇਰੇ ਦਾ ਤਾਂ ਅਸੀਂ ਇੰਤਜ਼ਾਮ ਕਰ ਲਿਆ ਆਪ ਅੱਜ ਦੀ ਸਵਾਰੀ ਵੀ ਬਦਲ ਗਈ ਚਲੋ ਘੋੜੀਆਂ ਨਾ ਸੀ ਗੱਡੀਆਂ ਕਾਰਾਂ ਆ ਗਈਆਂ ਉਹਨਾਂ ਦੇ ਅੱਗੇ ਹੈੱਡਲਾਈਟ ਲਾ ਲਈ ਤਾਂ ਕਿ ਅੰਧੇਰੇ ਵਿੱਚ ਸ਼ਾਮ ਪਵੇ ਤਾਂ ਹੈੱਡਲਾਈਟਾਂ ਜਗਾ ਲਓ ਪਰ ਇੱਕ ਖਿਆਲ ਕਰਿਓ ਹੈੱਡਲਾਈਟਾਂ ਵੀ ਅੰਧੇਰੇ ਵਿੱਚ ਕੰਮ ਕਰਦੀਆਂ ਨੇ ਧੁੰਦ ਵਿੱਚ ਨਹੀਂ ਹਿੰਦੁਸਤਾਨ ਦੀ ਧਰਤੀ 'ਤੇ ਸੜਕਾਂ 'ਤੇ ਆਪ ਡਰਾਈਵ ਕਰਕੇ ਮੈਂ ਇਸ ਤਜਰਬੇ ਨੂੰ ਆਪ ਮਾਣਿਆ ਹੈ ਜਿਨ੍ਹਾਂ ਦਿਨਾਂ 'ਚ ਧੁੰਦ ਪੈ ਜਾਂਦੀ ਹੈ ਨਾ ਫਿਰ ਹੈੱਡਲਾਈਟਾਂ ਕੰਮ ਨਹੀਂ ਕਰਦੀਆਂ ਕੁਝ ਨਹੀਂ ਦਿਸਦਾ ਉਦੋਂ ਫਿਰ ਅਸੀਂ ਲੋਕ ਕੀ ਕਰਦੇ ਸਾਂ ਡਰਾਈਵਰ ਆਪਣੀ ਗੱਡੀ ਚਲਾਉਂਦੇ ਹੋਣਾ ਕਈ ਵਾਰੀ ਰਾਤ ਦੇ ਟਾਈਮ 'ਤੇ ਪ੍ਰੋਗਰਾਮ ਕਰਕੇ ਨਿਕਲਣਾ ਅੱਗੇ ਧੁੰਦ ਪੈ ਜਾਣੀ ਰਸਤਾ ਦਿਸਣਾ ਨਾ ਫਿਰ ਉਹਦੇ 'ਚ ਇੱਕ ਤਰੀਕਾ ਉਹ ਤਰੀਕਾ ਅੱਜ ਗੁਰਮਤਿ ਵਿੱਚ ਗੁਰੂ ਸਮਝਾ ਰਿਹਾ ਮੈਂ ਹੈਰਾਨ ਹੁੰਦਾ ਡਰਾਈਵਰ ਕੋਲੋਂ ਹਿੰਦੁਸਤਾਨ ਦੇ ਕਿਸੇ ਡਰਾਈਵਰ ਕੋਲੋਂ ਪੁੱਛਿਓ ਉਹ ਤਰੀਕਾ ਸਾਰੇ ਹੀ ਕਰਦੇ ਨੇ ਜਦੋਂ ਧੁੰਦ ਪੈ ਜਾਏ ਕੁਝ ਨਾ ਦਿਸੇ ਨਾ ਉਦੋਂ ਫਿਰ ਕਿਸੇ ਵੱਡੀ ਗੱਡੀ ਦੀ ਉਡੀਕ ਕਰਦੇ ਨੇ ਕੋਈ ਟਰੱਕ ਵਾਲਾ ਹੋਵੇ ਉਹਦੇ ਮਗਰ ਗੱਡੀ ਲਾ ਲਓ ਇਹ ਸਾਰਿਆਂ ਨੂੰ ਪਤਾ ਮਗਰ ਗੱਡੀ ਲਾ ਲਓ ਉਹਦੀ ਹੈੱਡਲਾਈਟ ਦੀ ਪਾਵਰ ਜ਼ਿਆਦਾ ਹੋਏਗੀ ਉਹ ਚੱਲੇਗਾ ਅਸੀਂ ਮਗਰ ਉਹ ਸਾਨੂੰ ਦਿਸਦਾ ਨੇੜੇ ਹੋਏਗਾ ਨਾ ਉਹਦੀ ਲਾਈਟ ਮਗਰਲੀ ਦਿਸਦੀ ਉਹਦੀ ਸਿਹਤ 'ਤੇ ਅਸੀਂ ਤੁਰੇ ਜਾਵਾਂਗੇ ਲਓ ਇਸ ਤਰ੍ਹਾਂ ਅਸੀਂ ਵੀ ਸਫ਼ਰ ਕਰਦੇ ਰਹੇ ਹਾਂ ਧੂੰਏ ਦੇ ਧੁੰਦ ਦੇ ਦਿਨਾਂ ਵਿੱਚ ਸਫ਼ਰ ਕਰਨ ਦਾ ਤਰੀਕਾ ਉਹ ਇਹ ਕਿ ਵੱਡੀ ਗੱਡੀ ਦੀ ਇੰਤਜ਼ਾਰ ਕਰੋ ਉਹਦੀ ਗੱਡੀ ਦੇ ਪਿੱਛੇ ਆਪਣੀ ਛੋਟੀ ਗੱਡੀ ਲਾ ਲਓ ਅਤੇ ਚੱਲੀ ਚੱਲੋ ਰਾਤ ਨੂੰ ਕਾਰਵਾਈਆਂ ਤਰ੍ਹਾਂ ਇਸ ਤਰ੍ਹਾਂ ਗੱਡੀਆਂ ਚੱਲਦੀਆਂ ਨੇ ਅੱਜ ਵੀ ਜਾ ਕੇ ਦੇਖ ਸਕਦੇ ਹੋ ਉਹਦੇ ਮਗਰ ਲਾ ਲਓ ਚੱਲੋ ਪਰ ਉਹਦੇ ਮਗਰ ਚੱਲਣਾ ਉਹਨੂੰ ਫੋਲੋ ਕਰਨਾ ਵੀ ਕੋਈ ਆਸਾਨ ਨਹੀਂ ਇੱਕ ਖਿਆਲ ਕਰਿਓ ਜਿਹਨੇ ਉਸ ਗੱਡੀ ਨੂੰ ਫੋਲੋ ਕਰਨਾ ਨਾ ਪਿੱਛਾ ਕਰਨਾ ਹੈ ਉਹਨੂੰ ਇੱਕ ਪਤਾ ਹੋਵੇ ਮੇਰੀ ਆਪਣੀ ਹੁਣ ਕੋਈ ਸਪੀਡ ਨਹੀਂ ਉਹ ਆਪਣੀ ਮਰਜ਼ੀ ਦੀ ਸਪੀਡ ਨਹੀਂ ਚੱਲ ਸਕਦਾ ਜਿਸ ਸਪੀਡ 'ਤੇ ਅਗਲੀ ਗੱਡੀ ਚੱਲੇਗੀ ਉਸੇ 'ਤੇ ਮਗਰ ਉਹਨੂੰ ਚੱਲਣਾ ਪਏਗਾ ਉਸੇ ਦੀ ਸਿਹਤ 'ਤੇ ਚੱਲਣਾ ਪਏਗਾ ਨਾ ਮੇਰੀ ਸੋਚ ਨਾ ਮੇਰੀ ਸਪੀਡ ਕੁਛ ਕੰਮ ਨਹੀਂ ਕਰਦੀ ਧੁੰਦ ਦੇ ਦਿਨਾਂ ਵਿੱਚ ਜੇ ਕਿਸੇ ਹੋਰ ਗੱਡੀ ਦੇ ਸਹਾਰੇ ਚੱਲਣਾ ਹੋਵੇ ਆਪਣੀ ਸੋਚ ਤਾਂ ਖਤਮ ਹੋ ਗਈ ਉਹ ਵੱਡੀ ਗੱਡੀ ਵਾਲਾ ਉਹਦੇ ਮਗਰ ਚੱਲਣਾ ਹੁਣ ਗੁਰੂ ਐਗਜ਼ਾਮਪਲ ਦਿੰਦੇ ਨੇ ਕਹਿੰਦੇ ਨੇ ਜੀਵਨ ਸੰਸਾਰ ਵੀ ਇੱਕ ਅੰਧ ਗਹਿਰਾ ਹੈ ਧੁੰਦ ਹੈ ਅਤੇ ਭਗਤ ਜਨ ਨੂੰ ਪਤਾ ਲੱਗ ਗਿਆ ਕਿ ਕਿਸੇ ਵੱਡੀ ਗੱਡੀ ਦੇ ਮਗਰ ਆਪਣੀ ਗੱਡੀ ਲਾ ਲਵਾਂ ਉਹ ਬਿਖਮ ਸਫ਼ਰ ਕਿਵੇਂ ਕਰਦਾ
ਬਿਖਮ ਮਾਰਗ ਚੱਲਣਾ, ਉਹ ਬਿਖਮ ਮਾਰਗ ਕਿਵੇਂ ਚੱਲਦਾ? ਉਹ ਕਹਿੰਦਾ ਸਤਿਗੁਰੂ ਵੱਡੀ ਗੱਡੀ ਵਾਲਾ ਹੈ, ਉਹਦੇ ਮਗਰ ਆਪਣੀ ਗੱਡੀ ਲਾ ਲਓ। ਸਮਝਾਉਣ ਦਾ ਤਰੀਕਾ ਗੁਰੂ ਕਿੱਡਾ ਖੂਬਸੂਰਤ ਹੈ। ਕਹਿਣ ਲੱਗੇ ਤਾਂ ਸਤਿਗੁਰੂ ਕੋਲ ਵੱਡੀ ਗੱਡੀ ਹੈ, ਉਹਦੇ ਮਗਰ ਆਪਣੇ ਜੀਵਨ ਦੀ ਗੱਡੀ ਲਾ ਲਓ। ਪਰ ਇੱਕ ਖਿਆਲ ਰੱਖਿਓ, ਅਗਲੀ ਗੱਡੀ ਦੀ ਮਰਜ਼ੀ ਚੱਲਣੀ ਹੈ, ਤੁਹਾਡੀ ਨਹੀਂ ਚੱਲਣੀ। ਇਹਦਾ ਨਾਂ ਹੀ ਹੈ ਗੁਰ ਕੀ ਮੱਤ ਤੁਲੇ, ਇਹ ਆਣੇ ਭਗਤ ਬਿਨਾਂ ਬੋਲੂ ਬੇਸਿਆ ਨੇ। ਸਤਿਗੁਰੂ ਨੇ ਕਿਉਂ ਬਾਣੀ ਵਿੱਚ ਆਖਿਆ? ਕਹਿਣ ਲੱਗੇ ਹਮ ਅੰਧਲੇ ਅੰਧ ਬਿਖੇ ਬਿਖਰਾਤੇ, ਕਿਉਂ ਚੱਲੇ ਗੁਰ ਚਾਲੀ। ਹੁਣ ਚੱਲ ਤਾਂ ਉਹਦੀ ਗੁਰੂ ਦੀ ਹੋਣੀ ਹੈ, ਅਗਲੀ ਗੱਡੀ ਦੀ ਹੋਣੀ ਹੈ। ਤੁਸੀਂ ਆਪਣੀ ਮਰਜ਼ੀ ਦੀ ਚਾਲ ਨਹੀਂ ਚੱਲ ਸਕਦੇ, ਫੋਲੋ ਤਾਂ ਹੀ ਕੀਤਾ ਜਾ ਸਕਦਾ ਅਤੇ ਧੁੰਦ ਵਿੱਚ ਫੋਲੋ ਕਰਨਾ ਪੈਂਦਾ। ਗੁਰੂ ਨਾਨਕ ਨੇ ਕਿਉਂ ਆਖਿਆ ਆਪਣੀ ਰਸਨਤ? ਬਾਬਾ ਦੇਖੇ ਧਿਆਨਧਾਰ, ਜਲਤੀ ਸਭ ਪ੍ਰਿਥਵੀ ਦਿਸਾਈ ਬਾਜੋ ਗੁਰੂ ਗੁਬਾਰ ਹੈ। ਗੁਬਾਰ ਦਾ ਮਤਲਬ ਧੂੰਆਂ, ਧੁੰਦ। ਬਾਜੋ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਅਤੇ ਬਾਬੇ ਨੇ ਆਖਿਆ ਮੇਰੇ ਪਿੱਛੇ ਤੁਰਿਆ, ਬਾਬੇ ਨੇ ਆਖਿਆ ਮੇਰੇ। ਪਰ ਇੱਕ ਖਿਆਲ ਕਰਿਓ, ਗੁਰੂ ਨਾਨਕ ਦੇ ਪਿੱਛੇ ਤੁਰਨਾ ਵੀ ਔਖਾ ਹੈ, ਇਹ ਵੀ ਬਿਖਮ ਥਾਨ ਮਾਰਗ ਹੈ, ਕਿਉਂਕਿ ਉੱਥੇ ਆਪਾਂ ਛੱਡਣਾ ਪੈਂਦਾ ਹੈ। ਇੱਥੇ ਵੀ ਇਹ ਸ਼ਬਦ ਦੇ ਅਖੀਰਲੇ ਲਫ਼ਜ਼ ਕੀ ਨੇ? ਗੁਰਪ੍ਰਸਾਦੀ ਜਿੰਨੀ ਆਪ ਤਜਿਆ, ਚਾਲ ਇਹ ਤਾਂ ਮਿਲਣੀ ਹੈ। ਇਸ ਸੰਸਾਰ ਅੰਧ ਗਹਿਰੇ ਵਿੱਚੋਂ ਜੇ ਕਿਸੇ ਨੇ ਪਾਰ ਹੋਣਾ ਹੈ ਤਾਂ ਉਹਨੂੰ ਗੁਰੂ ਨਾਨਕ ਦੀ ਚਾਲ ਹੀ ਚੱਲਣਾ ਪਏਗਾ, ਤਾਂ ਆਪਣੀ ਸੋਚ ਛੱਡਣੀ ਪਏਗੀ, ਆਪਣੀ ਮਤ ਛੱਡਣੀ। ਜਿਸ ਸਪੀਡ 'ਤੇ ਗੁਰੂ ਨਾਨਕ ਚੱਲਦਾ, ਮੈਂ ਮਗਰ ਮਗਰ ਚੱਲ ਰਿਹਾ। ਗੁਰੂ ਕਹਿੰਦੇ ਨੇ ਹਮ ਅੰਧ ਲੈ ਅੰਧ ਬਿਖੈ ਬਿਖਰਾਤੇ, ਕਿਉਂ ਚੱਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੇ ਆਪਣ ਪਾਲੀ। ਮੈਨੂੰ ਆਪਣੇ ਪਿੱਛੇ ਲਾ ਲਵੇ ਗੁਰਸਿੱਖ ਮੀਤ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਪਿੱਛੇ ਤੁਰ, ਨਹੀਂ ਤਾਂ ਐਕਸੀਡੈਂਟ ਹੋ ਜਾਏਗਾ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ। ਆਪਣੀ ਮਤ ਛੱਡ ਦੇ, ਹੁਣ ਚਾਲੀ ਤੇਰੀ ਨਹੀਂ, ਹੁਣ ਚਾਲੀ ਗੁਰੂ ਦੀ ਹੈ। ਜੋ ਗੁਰ ਕਹੇ ਸੋਈ ਭਲ ਮਾਨੋ। ਮੈਂ ਦੇਖਿਆ ਕਈ ਵਾਰ ਡਰਾਈਵਰ ਪਿਛਲੇ ਜਿਹੜੇ ਨੇ ਔਕੜ ਵਿੱਚ ਔਖੇ ਵੀ ਹੋ ਜਾਂਦੇ ਨੇ, ਵੀ ਬੜੀ ਥੋੜ੍ਹੀ ਸਪੀਡ ਰੱਖੀ ਹੋਈ ਸੀ, ਅਸੀਂ ਤੇਜ਼ ਜਾ ਸਕਦੇ ਸਾਂ, ਪਰ ਉਹਨਾਂ ਦੀ ਔਖਾਈ ਕੀ ਕਰੇਗੀ? ਉਸਦਾ ਪਿੱਛਾ ਛੱਡ ਕੇ ਤਾਂ ਉਹਨਾਂ ਨੂੰ ਦਿਸਣਾ ਹੀ ਕੁਝ ਨਹੀਂ, ਉਹਨਾਂ ਨੂੰ ਪਿੱਛੇ ਤੋਂ ਤੁਰਨਾ ਹੀ ਪੈਣਾ ਹੈ। ਜੇ ਉਹਨਾਂ ਮੰਜ਼ਿਲ 'ਤੇ ਪਹੁੰਚਣਾ ਹੈ ਤਾਂ ਵੱਡੀ ਗੱਡੀ ਦਾ ਪਿੱਛਾ ਫੋਲੋ ਨੂੰ ਕਰਨਾ ਹੀ ਪੈਣਾ, ਆਪਣੀ ਮਤ ਛੱਡਣੀ ਪੈਣੀ। ਜੇ ਸੱਚਮੁੱਚ ਇਸ ਸੰਸਾਰ ਦੀ ਧੁੰਦ ਵਿੱਚ ਤੂੰ ਜੀਵਨ ਦਾ ਸਫ਼ਰ ਸੁਰੱਖਿਅਤ ਕਰਨਾ, ਤੈਨੂੰ ਗੁਰੂ ਦਾ ਸਹਾਰਾ ਲੈਣਾ ਹੀ ਪੈਣਾ। ਸੰਖੇਪ ਜੀ ਗੱਲ ਹੈ, ਰਿਜ਼ਲਟ ਹੈ, ਸਹਾਰਾ ਲੈਣਾ ਹੀ ਪੈਣਾ। ਸਤਿਗੁਰੂ ਨੇ ਬਾਣੀ ਵਿੱਚ ਜੋ ਗੱਲ ਆਖੀ ਹੈ ਨਾ, ਭਾਈ ਗੁਰਦਾਸ ਨੇ ਵੀ ਕਈ ਵਾਰੀ ਬੜੀ ਹੋਣੀ ਤਾਈਦ ਕੀਤੀ। ਭਾਈ ਗੁਰਦਾਸ ਇੱਕ ਥਾਂ 'ਤੇ ਕਹਿੰਦੇ ਨੇ ਗੁਰਸਿੱਖੀ ਦਾ ਰਾਹ ਇਹੋ ਹੈ, ਇਹ ਔਖਾ ਰਾਹ ਜਿਹੜਾ ਹੈ ਨਾ, ਇਹ ਕਿਵੇਂ ਕਰਦਾ? ਭਾਈ ਸਾਹਿਬ ਕਹਿੰਦੇ ਨੇ ਗੁਰਸਿੱਖੀ ਦਾ ਰਾਹ ਇਹੋ, ਗੁਰਮੁਖ ਚਾਲ ਚੱਲੇ ਸੋ ਦੇਖੇ। ਭਾਈ ਗੁਰਦਾਸ
ਭਗਤਾਂ ਦੀ ਚਾਲ ਨਾਲੀ ਨੂੰ ਦੇਖ, ਉਹ ਬਿਖਮ ਮਾਰਗ 'ਤੇ ਕਿਵੇਂ ਚੱਲਦੇ ਨੇ ਦੇਖ, ਅਤੇ ਨਿਰਾ ਦੇਖੇ ਨਹੀਂ ਇੱਕ ਖਿਆਲ ਵੀ ਕਰੇ। ਅੱਗੇ ਜਾ ਕੇ ਕਹਿੰਦੇ ਨੇ ਜਿਹੜਾ ਗਾਡੀ ਰਾਹ ਹੈ ਨਾ ਲੀਹਾਂ ਅੰਦਰ ਚੱਲਣਾ ਤਿਸ ਗਾਡੀ ਰਾਹ। ਭਾਈ ਗੁਰਦਾਸ, ਗਾਡੀ ਰਾਹ ਦਾ ਮਤਲਬ ਵੱਡਾ ਸ਼ਹਿਰ, ਕਿਉਂਕਿ ਟਰੱਕ ਵੱਡਾ ਹੈ ਇਸ ਲਈ ਮੇਰੀ ਗੱਡੀ ਛੋਟੀ ਹੈ, ਬੜੀ ਆਸਾਨੀ ਨਾਲ ਜਾ ਸਕਦੀ, ਪਰ ਇੱਕ ਸ਼ਰਤ ਹੈ, ਜਿਵੇਂ ਵੱਡੀ ਸੜਕ 'ਤੇ ਵੀ ਚੱਲਣਾ ਹੋਵੇ ਨਾ ਤਾਂ ਉਹਨੂੰ ਪਤਾ ਹੋਵੇ ਸੜਕ ਵੱਡੀ ਹੈ ਪਰ ਇਹਦੇ 'ਚ ਵੀ ਦੋ ਦਿਸ਼ਾ ਨੇ, ਇੱਕ ਆਉਣ ਵਾਲਿਆਂ ਦੀ ਇੱਕ ਜਾਣ ਵਾਲਿਆਂ ਦੀ। ਜੇ ਤੂੰ ਮਾਲਕ ਵੱਲ ਜਾ ਰਿਹਾ ਤੈਨੂੰ ਆਉਣ ਵਾਲਿਆਂ ਦੀ ਦਿਸ਼ਾ ਵੱਲ ਉਸ ਦੂਜੀ ਸਾਈਡ 'ਤੇ ਨਹੀਂ ਚੱਲਣਾ, ਉਸ ਦਿਸ਼ਾ 'ਤੇ ਚੱਲ ਜਿੱਦੀ ਜਾਣ ਵਾਲੀ ਹੈ। ਲੀਹਾਂ, ਲੀਹਾਂ ਕਿਸ ਦਾ ਮਤਲਬ ਸਾਈਡਾਂ, ਅੱਜ ਕੱਲ੍ਹ ਲੀਹਾਂ ਲਕੀਰਾਂ ਮਾ, ਲੀਹ ਦਾ ਅੱਖਰੀ ਅਰਥ ਤਾਂ ਲਕੀਰ ਹੈ। ਅੱਜ ਕੱਲ੍ਹ ਤੁਸੀਂ ਦੇਖਿਆ ਹਰ ਸੜਕ ਦੇ ਉੱਤੇ ਲੀਹਾਂ ਪਾ ਦਿੱਤੀਆਂ ਗਈਆਂ ਨੇ, ਤੇਰਾ ਚੱਲਣ ਦਾ ਰਾਹ ਇਹ ਹੈ, ਇੱਦਾਂ ਦਾ ਗੁਰਮੁਖ ਗਾਡੀ ਰਾਹ ਹੈ, ਚੱਲਣਾ ਲੀਹਾਂ ਦੇ ਅੰਦਰ ਹੈ। ਜਿਹੜਾ ਰਸਤਾ ਤੇਰੇ ਜਾਣ ਦਾ ਹੈ ਉਹ ਉਸੇ 'ਤੇ ਟਰੱਕ ਜਾ ਰਿਹਾ ਹੈ, ਵੱਡੀ ਗੱਡੀ ਵਾਲਾ ਜਾ ਰਿਹਾ ਹੈ, ਤੂੰ ਉਹਦੀ ਲੀਹ ਨਾ ਛੱਡੀ, ਉਹਦੀ ਦੂਰੀ ਨਾ ਛੱਡੀ, ਉਹਦੀ ਚਾਲ ਉਹਦੀ ਸਪੀਡ ਨਾ ਛੱਡੀ। ਜੇ ਸਹੀ ਮਾਇਨੇ ਵਿੱਚ ਤੂੰ ਆਪਣੀ ਮੰਜ਼ਿਲ 'ਤੇ ਪਹੁੰਚਣਾ ਹੈ ਤਾਂ ਉਹਦਾ ਸਾਥ ਨਾ ਛੱਡੀ, ਬਸ ਇਹੋ ਹੀ ਸਤਿਗੁਰੂ ਕਹਿੰਦੇ ਨੇ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਪਲ ਮੰਨੋ, ਹਰ ਹਰ ਕਥਾ ਨਿਰਾਲੀ। ਭਗਤਾਂ ਕੀ ਚਾਲ ਨਿਰਾਲੀ, ਲਓ ਆਹ ਹੈ ਭਗਤਾਂ ਦੀ ਚਾਲ। ਇਹੋ ਹੀ ਗੱਲ ਸਵਾਮੀ ਰਾਮਾਨੰਦ ਜੀ ਨੇ ਵੀ ਆਖ ਦਿੱਤੀ, ਕਹਿਣ ਲੱਗੇ ਕੱਚ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲੇ ਮਨ ਭਾਇਓ ਭੰਡ। ਅੱਗੇ ਜਾ ਕੇ ਕਹਿੰਦੇ ਨੇ ਏਕ ਦਿਵਸ ਮਨ ਭਾਈ ਉਮੰਗ, ਘਸ ਚੰਦਨ ਚੋਆ ਬਹੁ ਪੂਜਨ ਚਾਲੀ, ਬ੍ਰਹਮ ਠਾਇਆ ਸੋ ਬ੍ਰਹਮ ਬਤਾਇਓ, ਜੇ ਜਾਈਏ ਤਾਂ ਜਲ ਪਖਾਣ, ਤੂੰ ਪੂਰ ਰਹੇ ਹੋ ਸਭ ਸਮਾਨ, ਮੈਂ ਤਾਂ ਉਹਦੇ ਮਗਰ ਤੁਰਪਿਆ। ਗੁਰੂ ਨੇ ਆਖਿਆ ਰੱਬ ਇੱਥੇ ਰਹਿੰਦਾ ਮੈਂ ਉੱਥੇ ਤੁਰਪਿਆ। ਜੇ ਗੁਰੂ ਸਮਝਾਵੇ ਸਿੱਖ ਸਮਝ ਜਾਏ ਅਤੇ ਉਸੇ ਦੇ ਹੁਕਮ ਨੂੰ ਫੋਲੋ ਕਰੇ ਤਾਂ ਉਹਦਾ ਉਹ ਜਿਹੜਾ ਬਿਖੜਾ ਮਾਰਗ ਹੈ ਉਹ ਵੀ ਆਸਾਨੀ ਨਾਲ ਟਿਕਾਣੇ ਹੋ ਜਾਂਦਾ ਹੈ। ਔਰ ਇਹੋ ਹੀ ਗੱਲ ਗੁਰੂ ਨੇ ਬਾਣੀ ਦੀ ਇੱਕ ਲਾਈਨ ਵਿੱਚ ਆਖੀ, ਕਹਿਣ ਲੱਗੇ ਬਿਖੜੇ ਦਾਓ ਲੰਘਾਵੇ ਮੇਰਾ ਸਤਿਗੁਰ। ਤੈਨੂੰ ਫੋਲੋ ਕਰਨਾ ਆ ਜਾਏ, ਬਿਖੜੇ ਦਾਓ ਲੰਘਾਵੇ ਮੇਰਾ ਸਤਿਗੁਰ, ਤੇ ਹੁਣ ਕੀ ਹੋਏਗਾ, ਸੁਖ ਸਹਿਜ ਸੇਤੀ, ਸੁਖ ਸਹਿਜ ਸੇਤੀ ਘਰ ਜਾਤੇ ਬਿਖਮ ਮਾਰਗੇ ਚੱਲਣਾ, ਬਿਖਮ ਮਾਰਗੇ ਚੱਲਣਾ, ਚੱਲਣਾ।
ਅੱਜ ਦਾ ਸੰਸਾਰ ਧਰਮ ਅਤੇ ਭਰਮ ਨੂੰ ਮਿਲਾ ਚੁੱਕਾ ਹੈ। ਅੱਜ ਤੁਸੀਂ ਸਿਰਫ ਧਰਮ ਧਰਮ ਆਖ ਕੇ ਉਹ ਹੈੱਡਲਾਈਟ ਵੀ ਅਸਫਲ ਹੋ ਗਈ ਹੈ। ਹੁਣ ਤਾਂ ਇੱਕੋ ਤਰੀਕਾ ਹੈ, ਗੁਰੂ ਜੋ ਆਖਦਾ ਉਹਦੇ ਪਿੱਛੇ ਲੱਗ ਕੇ ਤੁਰ ਪਈਏ। ਨਹੀਂ ਤਾਂ ਜਿਹੜੇ ਧਰਮ ਨਾਮ ਥੱਲੇ ਅਗਵਾਈ ਕਰਨ ਵਾਲੇ ਨੇ ਅੱਜ ਉਹ ਵੀ ਭਰਮ ਵਿੱਚ ਪਾ ਰਹੇ ਨੇ, ਧੂੰਆਂ ਬਣ ਚੁੱਕੇ ਨੇ। ਉਹਦਾ ਇੱਕੋ ਹੀ ਤਰੀਕਾ ਹੈ ਕਿ ਜੋ ਗੁਰ ਕਹੇ ਸੋਈ ਪਲ ਮੰਨੋ, ਇਸੇ ਨੂੰ ਫੋਲੋ ਕਰੋ। ਵੱਡੀ ਗੱਡੀ ਵਾਲਾ ਆਪੇ ਟਿਕਾਣੇ ਲਾ ਦੇਵੇਗਾ ਇਹਨਾਂ ਸ਼ਬਦਾਂ ਨਾਲ। ਖਮਾਂਦਾ ਜਾ ਚੱਖਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।